ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਨੇ ਵਿਕਾਸ ਨਾ ਹੋਣ ਦੇ ਚੱਲਦਿਆਂ ਆਪੋ ਆਪਣੇ ਮੁਹੱਲਿਆਂ ਵਿੱਚ ਨੋ ਰੋਡ ਨੋ ਵੋਟ ਦੇ ਬੋਰਡ ਲਗਾ ਦਿੱਤੇ ਹਨ, ਜੋ ਕਿ ਲੋਕ ਸਭਾ ਉਮੀਦਵਾਰਾਂ ਲਈ ਘਾਤਕ ਸਾਬਤ ਹੋ ਸਕਦੇ ਹਨ। ਅੱਜ ਫਗਵਾੜਾ ਦੇ ਫਤਿਹ ਸਿੰਘ ਨਗਰ ਵਿੱਚ ਪੈਂਦੀ NRI ਕਲੋਨੀ ਦੇ ਲੋਕਾਂ ਨੇ ਕਲੋਨੀ ਵਿਖੇ ਇਕੱਠੇ ਹੋ ਕੇ ਨੋ ਰੋਡ ਨੋ ਵੋਟ ਦਾ ਬੈਨਰ ਲਗਾ ਦਿੱਤਾ। ਕਲੋਨੀ ਵਾਸੀਆਂ ਨੇ ਕਿਹਾ ਕਿ ਜੇਕਰ ਸਰਕਾਰ ਸਾਡੀ ਵੋਟ ਚਾਹੁੰਦੀ ਹੈ ਤਾਂ ਉਸਦੇ ਬਦਲੇ ਸਾਨੂੰ ਕਲੋਨੀ ਦੀਆਂ ਸੜਕਾਂ ਬਣਵਾ ਕੇ ਦੇਣ। ਉਹਨਾਂ ਕਿਹਾ ਕਿ ਅਸੀਂ ਉਮੀਦਵਾਰ ਦੇ ਕਿਸੇ ਝਾਂਸੇ ਵਿੱਚ ਨਹੀਂ ਆਉਣਾ, ਜੇਕਰ ਸਾਡੀਆਂ ਗਲੀਆਂ ਦੇ ਕੰਮ ਸ਼ੁਰੂ ਹੋਣਗੇ ਤਾਂ ਹੀ ਅਸੀਂ ਵੋਟਾਂ ਪਾਉਣ ਜਾਵਾਂਗੇ, ਨਹੀਂ ਤਾਂ ਅਸੀਂ ਨੋਟਾਂ ਦਾ ਬਟਨ ਦਬਾਵਾਂਗੇ। ਉਹਨਾਂ ਕਿਹਾ ਕਿ ਕਲੋਨੀ ਦਾ ਨਾਮ ਹੀ NRI ਕਲੋਨੀ ਹੈ, ਪਰ ਅਸੀਂ ਨਰਕ ਜਿਹੀ ਜ਼ਿੰਦਗੀ ਜੀ ਰਹੇ ਹਾਂ, ਕੋਈ ਵੀ ਵਿਅਕਤੀ ਇਸ ਕਲੋਨੀ ਵਿੱਚ ਰਹਿਣ ਨੂੰ ਰਾਜ਼ੀ ਨਹੀਂ। ਇਹਦਾ ਮੇਨ ਇਹ ਮਕਸਦ ਆ, ਦੇਖੋ ਪਹਿਲਾਂ ਸਾਡੀ ਤਾਂ ਸਰਕਾਰ ਦੇ ਕੋਲ ਇਹ ਮੰਗ ਆ ਵੀ ਸਾਡੀ ਰੋਡ ਬਣਨੀ ਚਾਹੀਦੀ ਆ। ਜਦ ਆਲੇ ਦੁਆਲੇ ਹੋਰ ਗਲੀਆਂ ਬਣ ਗਈਆਂ ਉਦੋਂ ਬਜਟ ਸੀ, ਇਸ ਕਲੋਨੀ ਵੇਲੇ ਬਜਟ ਮੁੱਕ ਗਿਆ। ਬਜਟ ਇਕੱਠਾ ਉਹਨਾਂ ਨੇ ਕਰਨਾ, ਬਜਟ ਅਸੀਂ ਇਕੱਠਾ ਨਹੀਂ ਕਰਨਾ, ਇਹ ਸਾਡੀ ਸਿਰਦਰਦੀ ਨਹੀਂ ਹੈਗੀ। ਸਾਨੂੰ ਮੇਨ ਪਾਣੀ, ਲਾਈਟ, ਰੋਡ, ਇਹ ਸਾਡੀਆਂ ਇੱਕ ਬੇਸਿਕ ਨੀਡਸ ਨੇ, ਇਹ ਹਰ ਇੱਕ ਬੰਦੇ ਨੂੰ ਇੱਥੇ ਚਾਹੀਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਹਮੇਸ਼ਾ ਬਜਟ ਬਜਟ, ਕਿੰਨੇ ਸਾਲ ਹੋ ਗਏ ਸਾਨੂੰ ਸੁਣਦੇ ਨੂੰ ਬਜਟ ਹੈ ਨਹੀਂ, ਬਜਟ ਹੈ ਨਹੀਂ। ਬਾਕੀ ਸੜਕਾਂ ਵੇਲੇ ਬਜਟ ਅਵੇਲੇਬਲ ਆ, ਇਸ ਸੜਕ ਵੇਲੇ ਕਿਉਂ ਬਜਟ ਅਵੇਲੇਬਲ ਨਹੀਂ ਹੈ? ਇਹ ਪੁਰਾਣਾ ਮੱਲਾ ਹੈ ਨਹੀਂ ਸੀਗਾ, ਇੱਥੇ ਕਿਉਂ ਨਹੀਂ ਫਿਰ ਬਜਟ ਇੱਥੇ ਵੀ ਲਾਇਆ ਗਿਆ? ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇੱਥੇ ਦੇ ਲੋਕ ਵੀ ਇੰਨੇ ਪਰੇਸ਼ਾਨ ਨੇ। ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜਾ ਕੋਈ ਇੱਥੇ ਆ ਕੇ ਦੇਖਦਾ ਉਹਨੂੰ ਇਸ ਗੱਲ ਦਾ ਪਤਾ ਹੁੰਦਾ ਇੱਥੇ ਕਿੰਨੀ ਪ੍ਰੋਬਲਮ ਆਉਂਦੀਆਂ ਨੇ। ਗੱਡੀਆਂ ਸਾਡੀਆਂ ਇੱਥੇ ਵਿੱਚ ਧੱਸ ਜਾਂਦੀਆਂ ਨੇ, ਫਿਰ ਉਹਨਾਂ ਨੂੰ ਕਢਾਉਣ ਦੀ ਵੀ ਟੈਨਸ਼ਨ ਸਾਡੀ ਆ। ਉਸ ਵੇਲੇ ਬੱਚੇ ਸਾਡੇ ਸਕੂਲ ਨਹੀਂ ਜਾ ਪਾਉਂਦੇ ਸੀ, ਕਿੰਨੇ ਕੁ ਬੱਚਿਆਂ ਨੂੰ ਛੁੱਟੀਆਂ ਕਰਾਈਆਂ ਆਪਣੇ ਸਕੂਲਾਂ ਤੋਂ ਵਿੱਚ, ਉਹ ਉਹਨਾਂ ਨੂੰ ਗੋਦੀ ਚੱਕ ਚੱਕ ਕੇ ਅਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਨੇ। ਰਿਸ਼ਤੇਦਾਰ ਸਾਡਾ ਇੱਥੇ ਆ ਕੇ ਕੋਈ ਖੁਸ਼ ਨਹੀਂ, ਉਹ ਸਾਡੇ ਸਿਰ ਸਵਾਹ ਪਾਉਂਦੇ ਨੇ ਵੀ ਕਿੰਨੀ ਤੁਸੀਂ ਇੰਨੇ ਪਿਛੜੇ ਏਰੀਏ ਦੇ ਵਿੱਚ ਇੱਥੇ ਰਹਿ ਰਹੇ ਹੋ ਤੁਸੀਂ, ਉਦਾਂ ਨਾਮ ਮੇਰਾ NRI ਕਲੋਨੀ ਆ। ਬੱਚੇ ਸਾਡੇ ਆਲੇ ਦੁਆਲੇ ਇੰਨੇ ਛੋਟੇ ਛੋਟੇ ਬੱਚੇ ਨੇ, ਆਹ ਦੇਖੋ ਜਿਹੜਾ ਹੀ ਇਹਨਾਂ ਦੇ ਬੇਟੇ ਆ, ਇਹਨੇ ਹੋਰ 2-4 ਮਹੀਨੇ ਨੂੰ ਵਾਕਰ ਲਈ ਆਪਣੀ ਮੰਮੀ ਨੂੰ ਤੰਗ ਕਰਨਾ। ਮੈਂ ਵਾਕਰ ਚਲਾ, ਦੱਸੋ ਇਹਦੀ ਮੰਮੀ ਕਿੱਥੇ ਵਾਕਰ ਚਲਾਊਗੀ ਆਪਣੇ ਬੱਚੇ ਨੂੰ? ਸਾਡੇ ਬੱਚੇ ਨਾ ਇੱਥੇ ਸਾਈਕਲ ਚਲਾ ਸਕਦੇ, ਨਾ ਇਹ ਵਾਕਰ ਚਲਾ ਸਕਦੇ ਨੇ। ਸਾਡੇ ਬੱਚਿਆਂ ਦਾ ਬਚਪਨ ਵੀ ਇੱਥੇ ਰੁਲਿਆ ਪਿਆ, ਉਹ ਬਿਲਕੁਲ ਨਾ ਖੇਡ ਸਕਦੇ ਨੇ। ਅਸੀਂ ਲੇਡੀਜ਼ ਹਾਂ, ਅੱਜ ਅਸੀਂ ਇਕੱਠੀਆਂ ਹੋਈਆਂ, ਜੇ ਇਹ ਅੱਜ ਸਾਡੀ ਇਹ ਸੜਕ ਠੀਕ ਹੋਵੇ ਤਾਂ ਅਸੀਂ ਸ਼ਾਮ ਨੂੰ ਵਾਕ ਕਰੀਏ, ਇੱਕ ਦੂਜੇ ਨੂੰ ਮਿਲੀਏ। ਸਾਡਾ ਆਪਸੀ ਕਮਿਊਨੀਕੇਸ਼ਨ ਵੀ ਇੱਥੇ ਟੁੱਟਿਆ ਪਿਆ, ਅਸੀਂ ਨਾ ਕੋਈ ਵਾਕ ਕਰ ਸਕਦੇ, ਨਾ ਅਸੀਂ ਆਪਸ ਦੇ ਵਿੱਚ ਮਿਲ ਸਕਦੇ ਹਾਂ। ਇਹ ਨੋ ਡਾਊਟ ਸਾਡੇ ਬੰਦੇ ਬਹੁਤ ਵਧੀਆ ਨੇ ਕਲੋਨੀ ਦੇ, ਬਟ ਇੱਥੇ ਨਾ ਰੋਡ ਕਰਕੇ ਸਾਡੀ ਡਿਵੈਲਪਮੈਂਟ ਇੰਨੀ ਕਲੋਨੀ ਦੀ ਰੁਕੀ ਹੋਈ ਆ। ਇਹ ਦੇਖੋ ਜੀ, ਇਹ ਪ੍ਰੋਪਰਟੀ ਦਾ ਕੰਮ ਕਰਦੇ ਨੇ ਸਾਡੇ ਇੰਦਰਪਾਲ ਜੀ, ਇਹ ਇੰਨੀ ਵਧੀਆ ਇਹਨਾਂ ਨੇ ਕੋਠੀ ਬਣਾਈ ਆ, ਇਹਨਾਂ ਦੀ ਕੋਠੀ ਕਿਉਂ ਨਹੀਂ ਵਿਕਰੀ? ਇੱਕ ਦੋ ਕਸਟਮਰ ਮੈਂ ਵੀ ਲੈ ਕੇ ਆਈ ਹਾਂ, ਅਗਲਾ ਕਹਿੰਦਾ ਜੀ ਅਸੀਂ ਇੰਨੇ ਪੈਸੇ ਲੈਣੇ ਨੇ ਤਾਂ ਇੰਨੀ ਟੁੱਟੀ ਹੋਈ ਸੜਕ ਦੇ ਵਿੱਚ ਅਗਲੇ ਦਾ ਪੈਸਾ ਖਰਾਬ ਹੋ ਚੁੱਕਿਆ ਹੋਇਆ ਇਹ, ਕਿਉਂਕਿ ਜੇ ਰੋਡ ਨਹੀਂ ਹੋ ਗਈ, ਹਰ ਕੋਈ ਇਨਸਾਨ ਜਿਹੜਾ ਕੋਈ ਪੈਸੇ ਲਾਉਂਦਾ ਉਹ ਇਹ ਚੀਜ਼ਾਂ ਦੇਖਦਾ ਵੀ ਇੱਥੇ ਅਸੀਂ ਕਿੱਥੇ ਜਾ ਰਹੇ ਹਾਂ। ਨਾ ਇੱਥੇ ਦੇਖੋ ਡਿਵੈਲਪਮੈਂਟ, ਨਾ ਕੋਈ ਪਲਾਟ ਲੈ ਰਿਹਾ, ਨਾ ਕੋਈ ਘਰ ਲੈ ਰਿਹਾ, ਨਾ ਕੋਈ ਕਿਸੇ ਦੀ ਕੋਠੀ ਵਿਕ ਰਹੀ ਆ। ਕਿਉਂ? ਕਿਉਂਕਿ ਇੱਥੇ ਜਾਣ ਕਿ ਮਤਲਬ ਸਟੈਂਡਰਡ ਨਹੀਂ ਹੈਗਾ, ਸਿਰਫ ਨਾਮ ਦਾ ਸਟੈਂਡਰਡ ਆ NRI ਕਲੋਨੀ, ਬਟ ਇੱਥੇ ਜਗ੍ਹਾ ਦਾ ਕੋਈ ਸਟੈਂਡਰਡ ਨਹੀਂ ਹੈਗਾ। ਸਾਨੂੰ ਬਹੁਤ ਦਿੱਕਤ ਆ, ਕੋਈ ਵਿਕਾਸ ਨਹੀਂ ਹੈਗਾ ਇੱਥੇ, ਇੰਨੀਆਂ ਦਾ ਪ੍ਰੋਬਲਮ, ਨਾ ਪਾਣੀ ਆ, ਨਾ ਲਾਈਟ ਆ, ਨਾ ਕੁਛ ਹੋਰ ਆ। ਲਾਈਟ ਅਸੀਂ ਆਪਣੇ ਠੀਕ ਕਰੀਏ। ਮੇਨ ਦੇਖੋ, ਅਸੀਂ ਜਿਹੜੀਆਂ ਕਲੋਨੀ ਦੇ ਵਿੱਚ ਤੁਰ ਫਿਰ ਰਹੇ ਹਾਂ, ਇਹ ਸਿਰਫ ਅਸੀਂ ਆਪ ਹੀ ਇਹ ਸੜਕਾਂ ਆਪਣਾ ਪੈਸਾ ਲਾ ਕੇ ਬਣਾਈਆਂ ਨੇ, ਆਪਣੇ ਆਪ ਮੈਂਟੇਨ ਬਣਾਈਆਂ ਨੇ, ਇੱਥੇ ਕਿਸੇ ਨੇ ਕੋਈ ਪੈਸਾ ਨਹੀਂ ਲਾਇਆ। ਉਸ ਤੋਂ ਬਾਅਦ ਵਿੱਚ ਅਸੀਂ ਆਪ ਹੀ ਰੋੜੀ ਪਵਾਉਂਦੇ ਹਾਂ, ਆਪ ਹੀ ਅਸੀਂ ਸਭ ਕੁਛ ਕਰਦੇ, ਬਟ ਅਸੀਂ ਕਿੱਥੇ ਕਿਉਂ ਅਸੀਂ ਕਰੀਏ? ਫਿਰ ਸਾਨੂੰ ਇਹਨਾਂ ਨੂੰ ਵੋਟਾਂ ਪਾਉਣ ਦੀ ਕੀ ਲੋੜ ਆ? ਕਿਉਂ ਸਾਨੂੰ? ਆਹ ਸਾਡੇ ਆਂਟੀ ਨੇ ਮਤਲਬ ਉਹ ਇੰਨੀ ਵਾਰ ਗਿਰ ਚੁੱਕੇ ਨੇ, ਉਹਨਾਂ ਦਾ ਪਲਸਤਰ ਲੱਗ ਚੁੱਕੇ, ਬਜ਼ੁਰਗ ਸਰੀਰ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਬਜ਼ੁਰਗਾਂ ਨੂੰ ਕਿੰਨੀ ਦਿੱਕਤਾਂ ਨੇ। ਈਵਨ ਕਿ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਇੱਥੇ ਬਹੁਤ ਜ਼ਿਆਦਾ ਦਿੱਕਤਾਂ ਨੇ, ਇਹ ਕਲੋਨੀ ਦੀ ਸੜਕ ਬਣਨੀ ਚਾਹੀਦੀ ਆ, ਨਹੀਂ ਤਾਂ ਅਸੀਂ ਆਪਣੀ ਕੀਮਤੀ ਵੋਟ ਪਾ ਕੇ ਆਪਣੀ ਵੋਟ ਅਸੀਂ ਖਰਾਬ ਨਹੀਂ ਕਰਾਂਗੇ। ਜੇ ਸੜਕ ਬਣੂਗੀ ਤਾਂ ਵੋਟ ਪਊਗੀ, ਅਦਰਵਾਈਜ਼ ਜੇ ਬੈਨਰ ਲਾ ਕੇ ਲੈ ਗਏ ਤਾਂ ਸੱਚਾਈ ਤਾਂ ਬਦਲ ਨਹੀਂ ਸਕਦੇ। ਸੱਚਾਈ ਤਾਂ ਉੱਥੇ, ਰਿਐਲਿਟੀ ਉੱਥੇ ਹੀ ਖੜੀ ਆ। ਬੋਰਡ ਲਾਉਣ ਨਾਲ ਕੁਛ ਨਹੀਂ ਹੋ ਸਕਦਾ, ਪਰ ਜੋ ਅੰਦਰ ਰਿਐਲਿਟੀ ਉਹ ਰਿਐਲਿਟੀ ਵੀ ਕਈ ਸਿਆਸੀ ਪਾਰਟੀਆਂ ਆਉਂਗੀਆਂ, ਤੁਹਾਨੂੰ ਕਈ ਤਰ੍ਹਾਂ ਦੇ ਝਾਂਸੇ ਦੇਣਗੀਆਂ, ਕਈ ਤਰ੍ਹਾਂ ਦੇ ਵਾਅਦੇ। ਹਾਂਜੀ, ਬਹੁਤ ਸਾਲਾਂ ਤੋਂ ਦਿੰਦੇ ਆ ਰਹੇ ਨੇ, ਉਹ ਤਾਂ ਤੁਸੀਂ ਛੱਡੋ, ਇੰਚੀ ਟੇਪ ਲੈ ਕੇ ਆਉਂਦੇ ਨੇ, ਇੰਚੀ ਟੇਪ ਲੈ ਕੇ ਸਾਨੂੰ ਬਸ ਇੱਕ ਆਸ਼ਾ ਜਗਾ ਜਾਂਦੇ ਨੇ ਵੀ ਸੜਕ ਬਣਨ ਲੱਗੀ ਆ। ਉਹ ਇੰਚੀ ਟੇਪ ਰੋਲ ਹੋ ਕੇ ਇਕੱਠਾ ਹੋ ਕੇ ਉਹਨਾਂ ਦੇ ਨਾਲ ਹੀ ਚਲੇ ਜਾਂਦਾ। ਅਸੀਂ ਚਾਹ ਪਲਾਨ ਜੋਗੇ ਉਹਨਾਂ ਨੂੰ ਰਹਿ ਜਾਂਦੇ ਹਾਂ, ਅਸੀਂ ਇਸ ਲਾਲਚ ਚਾਹ ਪਲਾਨੇ, ਅਸੀਂ ਲੇਬਰ ਨੂੰ ਅਸੀਂ ਚਾਹ ਪਲਾਨੇ ਹਾਂ।
ਲੇਬਰ ਨੂੰ ਅਸੀਂ ਚਾਹ ਪਿਲਾਉਂਦੇ ਹਾਂ ਵੀ ਲੇਬਰ ਆਈ ਹੈ, ਚਲੋ ਕੋਈ ਗੱਲ ਨਹੀਂ, ਅਸੀਂ ਜੇਕਰ ਹੁਣ ਗਲੀ ਨਹੀਂ ਬਣਦੀ ਤੁਸੀਂ ਵੋਟ ਨਹੀਂ ਪਾਉਂਦੇ? ਨਹੀਂ, ਅਸੀਂ ਵੋਟ ਨਹੀਂ ਪਾਉਂਦੇ। ਕੋਈ ਇਹੋ ਜਿਹਾ ਤੁਹਾਨੂੰ ਝਾਂਸਾ ਦੇ ਕੇ ਜਾਂਦੇ ਹੋ? ਚਾਹੇ ਝਾਂਸਾ, ਅਸੀਂ ਕੋਈ ਗੱਲ ਨਹੀਂ, ਪਹਿਲਾਂ ਸਾਡੀ ਸਟਾਰਟ ਹੋਵੇ, ਕੰਮ ਸਟਾਰਟ ਹੋਵੇ, ਫਿਰ ਅਸੀਂ ਵੋਟ ਪਾਵਾਂਗੇ, ਅਸੀਂ ਆਪਣੀ ਕੀਮਤੀ ਵੋਟ ਨੂੰ ਖਰਾਬ ਨਹੀਂ ਕਰਾਂਗੇ। ਕਿੰਨੇ ਕੁ ਵਾਸੀ ਰਹਿੰਦੇ ਤੁਹਾਡੇ ਮੁਹੱਲੇ ਵਿੱਚ ਟੋਟਲ ਐਸਟੀਮੇਟ? ਇਸ ਕਰਕੇ ਜਿਹਨੇ ਵੋਟ ਲੈਣੀ ਹੋ ਪਹਿਲਾਂ ਸਾਡਾ ਕੰਮ ਕਰੇ, ਸਾਡੇ ਬੱਚਿਆਂ ਲਈ ਫੈਸਿਲਿਟੀ ਅਵੇਲੇਬਲ ਹੋਵੇ, ਸਾਡੇ ਕਲੋਨੀ ਵਾਲੇ ਸਾਰੇ ਇੱਥੇ ਮਤਲਬ ਚੰਗੀ ਤਰ੍ਹਾਂ ਇੱਥੇ ਰਹਿਣ, ਅਸੀਂ ਕਿਉਂ ਵੋਟ ਦੇ ਰਹੇ ਹਾਂ? ਸਾਡੇ ਕੰਮ ਹੋਣਗੇ, ਸਾਡੇ ਕੰਮ ਹੀ ਨਹੀਂ ਤਾਂ ਫਿਰ ਵੋਟ ਕਾਹਦੀ? 4-5 ਵਾਰ ਆਤਾ ਗਿਣਤੀ ਕਾ, ਹਮ ਤੋਂ ਨਹੀਂ ਰੱਖੇਂਗੇ ਇਸਕੋ। ਫਿਰ ਕੀ ਹੋਇਆ ਅਗਰ 50 ਰੁਪਏ ਮੰਗਦਾ ਤਾਂ ਦੇ ਦਿਓ ਤੁਸੀਂ, ਤੁਸੀਂ ਮੈਨੂੰ ਫੋਨ ਤਾਂ ਕਹੀ ਸੀ, ਕਿਉਂ ਜੀ ਕਿਉਂ ਦੇਈਏ 50 ਰੁਪਏ ਜਦ ਕਮੇਟੀ ਵੱਲੋਂ ਇੱਕ ਬੰਦਾ ਆ ਰਿਹਾ ਹੈ ਆਪਣਾ ਪਰਸਨਲ ਕੰਮ ਕਰਾਉਣ, 15 ਦਿਨ ਬਾਅਦ ਪਰਸਨਲ ਨਹੀਂ ਕਰਨਾ, ਹਮਨੇ ਕਹਾ ਹੀ ਨਹੀਂ ਕੂੜਾ ਉਠਾਣੇ ਕੇ ਲਈ, ਉਹ ਸਿਰਫ ਆਇਆ ਤਾਂ ਕਮੇਟੀ ਕੇ ਘਰ ਸੇ ਵਾਸਤੇ ਝਾੜੂ ਲਗਾਉਣੇ ਕੇ ਲਈ, ਝਾੜੂ ਇੱਕ ਦਿਨ ਲਗੀ ਜੀ, ਪਤਾ ਨਹੀਂ ਮੈਂ ਇੱਕ ਦਿਨ ਝਾੜੂ ਲਗਾਉਣਾ, ਇੱਕ ਦਿਨ ਵੀ ਨਹੀਂ, ਕੂੜੇ ਤਾਂ ਔਰ ਮਹੀਨੇ ਮੈਂ 10 ਦਿਨ ਆਤਾ ਜੀ ਲਗਾਤਾਰ। ਵੈਸੇ ਵੱਡੇ ਕਿ ਸਾਡੇ ਲੋਕਾਂ ਨੂੰ ਇੱਥੇ ਹੋਰ ਕੀ ਚਾਹੀਦਾ ਹੈ? ਸੜਕ, ਪਾਣੀ, ਸੀਵਰੇਜ, ਆਹੀ ਲਾਈਟ, ਇਹੀ 4-5 ਮੰਗਾਂ ਬਹੁਤ ਬੇਸਿਕ ਮੰਗਾਂ ਸਾਡੀਆਂ। ਆਪਾਂ ਪੰਜਾਬ ਦੀ ਸਰਕਾਰ ਸਾਡੀ ਬੇਸਿਕ ਰਿਕੁਆਇਰਮੈਂਟ ਹੀ ਨਹੀਂ ਪੂਰੀ ਕਰ ਰਹੀ। ਸੜਕਾਂ ਹੋ ਗਈਆਂ ਤਾਂ ਡਿਵੈਲਪਮੈਂਟ ਹੋਏਗੀ, ਕਈ ਬਜ਼ੁਰਗ ਇੱਥੋਂ ਡਿੱਗ ਵੀ ਚੁੱਕੇ ਆ ਔਰ ਗੱਡੀਆਂ ਫਸਦੀਆਂ ਟਰਾਲੀਆਂ ਨਾਲ ਕਢਾਉਂਦੇ ਹਾਂ ਆਪਾਂ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਸੁਖਚੈਨ ਸਾਹਿਬ ਰੋਡ ਅਤੇ ਫਰੈਂਡਸ ਕਲੋਨੀ ਦੇ ਲੋਕਾਂ ਨੇ ਵੀ ਇਸੇ ਤਰ੍ਹਾਂ ਦਾ ਮੁਜ਼ਾਹਰਾ ਕੀਤਾ ਸੀ। ਹੁਣ ਦੇਖਣਾ ਹੋਵੇਗਾ ਕਿ ਉਮੀਦਵਾਰ ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਮਨਾਉਣਗੇ। ਫਗਵਾੜਾ ਤੋਂ ਮਨੀਸ਼ ਚੱਡਾ ਦੀ ਰਿਪੋਰਟ। ਸਾਂਝੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ ਯੂਟਿਊਬ ਚੈਨਲ ਸਾਂਝ ਟੀਵੀ।